ठहर जा 2 मिनट। मैं तो हुण मुड़ के अंदर नहीं जाना। मैं तो दोबारा मुंह भी नहीं देखना चाहता। ओ छड्ड यार, क्यों मैं थल्ले लगी जाना? ना जाए अंदर। उदा मैं भी जानदा हूं इन्ना माड़ा बंदा नहीं हो। मेरे ख्याल तो पूरी कुत्ते दी पूछ आ ते मैं तो एक ना एक दिन उन्हें ठीक करके रहूं जरूर। ओ कोई नहीं, कर दवांगे सिद्धा ओनू, तू फिक्र ना कर। मैंने तो कोई प्रॉब्लम नहीं लगदी। तैनू नहीं लगदी? तू केड़ा हुण स्कूले जाना? मैनू तो फिर मंडे ओदा मुंह देखना पैना। एंड आई हेट दैट। पर एवें हुण वाधू बोर ना कर। फ्राइडे नाइट या। लेट्स हैव सम फन। की ख्याल अज फिर? नहीं यार, मैं ड्रिंक नहीं लानी। बस डर गया फिर? नहीं, डरन दी गल नहीं। ओदे मेरा जी नहीं करदा। साले रॉन ने मूड ही खराब कर दिता। ਇਹ ਤਾਂ ਮੂਡ ਠੀਕ ਕਰਨ ਦੀ ਦੁਆ ਆ ਕਾਕਾ। ਲੈ ਪਹਿਲਾਂ ਮੈਂ ਪੀਣਾ। ਤੂੰ ਤਾਂ ਐਵੇਂ ਜਰਕੀ ਜਾਨਾ। ਡਰਦਾ ਪਤਾ ਨਹੀਂ ਤੂੰ ਕਿੱਥੋਂ ਆ। ਤੇਰਾ ਬੁੜਾ ਤਾਂ ਰੋਜ਼ ਨਹੀਂ ਪੀਂਦਾ। पर मैं थानू कहनी भी तुसी नियाणियां दे सामने ना शराब पिया करो, किते भी तुहाडे आंगी ना पीण लग जाण। ओए ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੂੰ ਐਵੇਂ ਨਾ ਫਿਕਰ ਕਰਿਆ ਕਰ। ਮੇਰਾ ਪੁੱਤ ਤਾਂ ਡਾਕਟਰ ਬਣੂਗਾ, ਡਾਕਟਰ। ਦੇਖੀ ਤੂੰ, ਇਹ ਨਹੀਂ ਸ਼ਰਾਬ ਪੀਣ ਲੱਗਦਾ। ਇਹ ਤਾਂ ਮੈਨੂੰ ਪਤਾ ਆ ਵੀ ਮੇਰਾ ਪੁੱਤ ਨਹੀਂ ਇਦਾਂ ਦਾ, ਪਰ ਤੁਸੀਂ ਆਪਣਾ ਡਰਿੰਕ ਚੋਰੀ ਲਾ ਲਿਆ ਕਰੋ। ਸੱਚੀ ਡੈਡੀ, ਤੁਸੀਂ ਸ਼ਰਾਬ ਨਾ ਪੀਆ ਕਰੋ। ਉਹ ਬੈਠਾ ਰਹਿ ਓਏ ਤੂੰ ਆਰਾਮ ਦੇ ਨਾਲ। ਆਪਦੀਆਂ ਕਿਤਾਬਾਂ ਨਾਲ ਮਤਲਬ ਰੱਖਿਆ ਕਰ। ਨਿਆਣੇ ਨਹੀਂ ਬੋਲਦੇ ਹੁੰਦੇ ਬੜਿਆਂ ਦੀਆਂ ਗੱਲਾਂ 'ਚ। ਬੰਦ ਕਰ ਓਏ ਇਹਨੂੰ, ਢੈਂ ਜੀ ਨੂੰ ਸਾਲਿਆ। 24 ਘੰਟੇ ਹੀ ਲਾਈ ਰੱਖਦਾ। ਨਾ ਮੁੰਡੇ ਨੇ ਕੀ ਮਾੜੀ ਕੀਤੀ ਸੀ? ਤੁਸੀਂ ਐਵੇਂ ਉਹਨੂੰ ਨੱਠ ਕੇ ਪੈ ਗਏ। ਗਾਹ ਨਿਆਣਿਆਂ ਨੂੰ ਵੀ ਇਦਾਂ ਦੀ ਮੱਤ ਹੋਣੀ ਆ। ਕੁਛ ਜ਼ਿਆਦਾ ਹੀ ਉੱਪਰ ਨੂੰ ਚੜ੍ਹਦੀ ਹੋਣੀ ਆ ਤੂੰ। ਮੈਂ ਨਹੀਂ ਚਾਹੁੰਦੀ ਵੀ ਮੇਰੇ ਨਿਆਣੇ ਸ਼ਰਾਬੀ ਕਬਾਬੀ ਹੋਣ। ਉਹ ਮੈਂ ਕਿਹੜੇ ਇਹਨਾਂ ਨੂੰ ਸ਼ਰਾਬੀ ਕਬਾਬੀ ਬਣਾਉਣ ਡਿਆ ਐਵੇਂ ਪੰਗੇ ਲੈਣ ਲੱਗ ਜਾਨੀ ਆ ਮੇਰੇ ਨਾਲ। ਮੈਂ ਤਾਂ ਨਾ ਜੇ ਘਰ ਦੀ ਕਿਸੇ ਗੱਲ 'ਚ ਬੋਲਦੀ ਵੀ ਆ ਤਾਂ ਤੁਹਾਨੂੰ ਲੜਾਈ ਪਾਉਂਦੀ ਲੱਗਦੀ ਆ। ਜਾ ਕੇ ਆਪਦਾ ਰੋਟੀ ਟੁੱਕ ਪਕਾ ਲੈ। 2 ਮਿੰਟ ਵੀ ਘਰੇ ਆਰਾਮ ਨਾਲ ਨਹੀਂ ਬੈਠਣ ਦਿੰਦੀ। ਇਹ ਹੋਈ ਨਾ ਮਰਦਾਂ ਵਾਲੀ ਗੱਲ। ਬੜੀ ਜ਼ਬਰਦਸਤ ਸ਼ਰਾਬ ਸੀ ਇਹ। ਕਿਹੜੀ ਆ ਉਹ ਕਾਕਾ, ਇਹਨੂੰ ਸਕਾਚ ਕਹਿੰਦੇ ਆ। ਆਪਾਂ ਤਾਂ ਇਹੀ ਪੀਦੀ ਆ। ਆਪਣੇ ਬੁੜੇ ਨੂੰ ਪੁੱਛ ਲੈ ਭਾਵੇਂ। ਅਸਲੀ ਮਰਦਾਂ ਦੀ ਸ਼ਰਾਬ ਆ ਇਹ। ਆਪਣੀ ਸ਼ਰਾਬ ਤਾਂ ਮੁੱਕ ਗਈ ਯਾਰ। ਚੱਲ ਹੋਰ ਲੈ ਕੇ ਆਉਂਦੇ ਆ। Jazz, have you been drinking? Oh no sir, I was just sitting here with my friend. Oh, come on, Jazz. I thought you had more sense than that. But sir, I didn't. Look, I know what I'm seeing. I suggest you fellas head home right now before you get into more trouble. And Jazz, you make sure you walk home. We're going to call the cops on you guys. Yes, sir. I'll see you on Monday. And I'm going to inform your parents about this. You can count on that. ਉਹ ਜੈਸ ਕਿੱਧਰ ਚੱਲਿਆ? ਕਮ ਔਨ। ਉਹ ਮੈਂ ਤੈਨੂੰ ਛੱਡ ਕੇ ਆਉਂਗਾ ਯਾਰ। नहीं यार, मैं तुर के ही चलिया। I'm gonna be in a lot of trouble as it is. ਤੁਸੀਂ ਜਸ ਦੇ ਮਮ ਤੇ ਡੈਡ ਹੋ ਜੀ? ਹਾਂਜੀ। ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਬਲਿੰਦਰ ਆ ਜੀ। ਮੈਂ ਵੈਨਕੂਵਰ ਦੇ ਸਕੂਲਾਂ ਵਿੱਚ ਪੰਜਾਬੀ ਬੋਲਣ ਵਾਲੇ ਬੱਚੇ ਤੇ ਉਹਨਾਂ ਦੇ ਪਰਿਵਾਰਾਂ ਦੀ ਸਹਾਇਤਾ ਕਰਦੀ ਹਾਂ। ਆਪਾਂ ਮੇਰੇ ਦਫ਼ਤਰ ਚੱਲਦੇ ਹਾਂ, ਚੱਲ ਕੇ ਉੱਥੇ ਬੈਠ ਕੇ ਗੱਲਬਾਤ ਕਰਦੇ ਹਾਂ। ਆਜੋ। ਹਾਂਜੀ, ਤਾਂ ਆਹ ਪ੍ਰੋਬਲਮ ਕੀ ਕੀਤੀ ਹੈ ਜੀ ਜਸ ਨੇ? ਭੈਣ ਜੀ, ਸਾਡਾ ਤਾਂ ਜਸ ਕਦੇ ਕਿਸੇ ਟਰਬਲ 'ਚ ਫਸਿਆ ਹੀ ਨਹੀਂ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਪ੍ਰੋਬਲਮ ਕੀ ਆ। ਦੇਖੋ, ਜਸ ਕੋਈ ਮਾੜਾ ਮੁੰਡਾ ਨਹੀਂ, ਪੜ੍ਹਨ ਨੂੰ ਵੀ ਠੀਕ ਆ, ਪਰ ਕੁਛ ਦੇਰ ਤੋਂ ਉਹ ਥੋੜਾ ਜਿਹਾ ਬਦਲ ਰਿਹਾ। ਉਹਦੇ 1-2 ਟੀਚਰ ਵੀ ਇਸ ਗੱਲੋਂ ਫਿਕਰਮੰਦ ਨੇ ਕਿ ਉਹ ਆਪਣਾ ਹੋਮਵਰਕ ਟਾਈਮ ਤੇ ਨਹੀਂ ਕਰਦਾ। ਪਰ ਜੇ ਉਹ ਹੋਮਵਰਕ ਨਹੀਂ ਕਰਦਾ ਤਾਂ ਤੁਸੀਂ ਸਾਨੂੰ ਫੋਨ ਕਰ ਦਿੰਦੇ ਜਾਂ ਨੋਟ ਲਿਖ ਕੇ ਭੇਜ ਦਿੰਦੇ।
ਇਸ ਤਰ੍ਹਾਂ ਇੱਥੇ ਸੱਦਣ ਦੀ ਐਡੀ ਕੀ ਕਾਹਲੀ ਪਈ ਸੀ? ਮੈਨੂੰ ਰੈਟ ਵੇ ਕੰਮ ਤੋਂ ਟਾਈਮ ਆਫ ਕਰਨਾ ਪਿਆ। ਆਈ ਕੈਨ ਲੂਜ਼ ਮਾਈ ਜੌਬ ਦੈਟ ਵੇ ਯੂ ਨੋ। ਹਾਂ ਭੈਣ ਜੀ, ਐਡੀ ਵੱਡੀ ਕਿਹੜੀ ਗੱਲ ਹੋ ਗਈ ਸੀ? ਮੈਂ ਤਾਂ ਆਪ ਕੰਮ ਤੋਂ ਘੰਟੇ ਭੰਨ ਕੇ ਆਈ ਆ। ਨਹੀਂ ਭੈਣ ਜੀ, ਗੱਲ ਸੀਰੀਅਸ ਹੀ ਸੀ, ਇਸੇ ਕਰਕੇ ਅਸੀਂ ਤੁਹਾਨੂੰ ਦੋਹਾਂ ਨੂੰ ਬੁਲਾਇਆ। ਪਰ ਪਤਾ ਤਾਂ ਲੱਗੇ ਨਾ ਵੀ ਹੋਇਆ ਕੀ ਆ। ਜਸ ਨੇ ਡਾਂਸ ਵਾਲੀ ਰਾਤ ਸਕੂਲੇ ਸ਼ਰਾਬ ਪੀਤੀ ਆ। ਨਹੀਂ ਭੈਣ ਜੀ, ਤੁਹਾਨੂੰ ਕਿਸੇ ਨੇ ਗਲਤ ਦੱਸਿਆ ਹੋਣਾ। ਜੱਸ ਨਹੀਂ ਇਦਾਂ ਦਾ ਮੁੰਡਾ ਹੈ। ਲੱਗ ਗਿਆ ਸਾਲਾ ਚੰਦ ਚਾਹਣ ਹੋਣੀ। ਮੈਂ ਕਰਦਾ ਸੂਤ ਉਹਨੂੰ ਅੱਜ ਘਰੇ ਲਿਜਾ ਕੇ ਵੱਡੇ ਸ਼ਰਾਬੀ ਨੂੰ। ਦੇਖੋ ਭਾਈ ਸਾਹਿਬ, ਤੁਸੀਂ ਬੈਠ ਕੇ ਮੇਰੀ ਗੱਲ ਸੁਣੋ। ਤੁਹਾਨੂੰ ਇਸ ਤਰ੍ਹਾਂ ਗੁੱਸੇ 'ਚ ਨਹੀਂ ਆਉਣਾ ਚਾਹੀਦਾ। ਪਰ ਹੁਣ ਸੁਣਾਉਣ ਦੀ ਕੋਈ ਕਸਰ ਹੈਗੀ ਹੈ? ਦੇਖੋ, ਇਹ ਕੋਈ ਏਡੀ ਅਨਹੋਣੀ ਗੱਲ ਨਹੀਂ। ਜੱਸ ਹੀ ਨਹੀਂ, ਜੱਸ ਦੀ ਉਮਰ ਦੇ ਕਈ ਨਿਆਣੇ ਅਕਸਰ ਇਸ ਉਮਰ 'ਚ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਪਰ ਜੇ ਤੁਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਨਹੀਂ ਨਜਿੱਠਿਆ ਤਾਂ ਸੀਰੀਅਸ ਪ੍ਰੋਬਲਮ ਬਣ ਵੀ ਸਕਦੀ ਆ। ਇਹ ਤਾਂ ਜੀ ਸੀਰੀਅਸ ਬਣ ਗਈ ਜਿਹੜੀ ਬਣਨੀ ਸੀ। ਮੈਨੂੰ ਇਹਦੇ ਸਾਲੇ ਦੇ ਪਹਿਲਾਂ ਤੋਂ ਹੀ ਚੱਜ ਚਾਲੇ ਠੀਕ ਨਹੀਂ ਸੀ ਨਜ਼ਰ ਆਉਂਦੇ। ਪਰ ਭੈਣ ਜੀ, ਜੱਸ ਤਾਂ ਇਦਾਂ ਦਾ ਮੁੰਡਾ ਨਹੀਂ ਹੈ। ਉਹਨੇ ਜ਼ਰੂਰ ਕਿਸੇ ਤੇ ਆਖੇ ਲੱਗ ਕੇ ਇਦਾਂ ਕੀਤੀ ਆ। ਇਹੋ ਤਾਂ ਤੁਹਾਨੂੰ ਮੈਂ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ ਕਿ ਜੱਸ ਮਾੜਾ ਮੁੰਡਾ ਨਹੀਂ। ਪਰ ਜੇ ਇਸ ਮੌਕੇ ਨੂੰ ਚੰਗੀ ਤਰ੍ਹਾਂ ਹੈਂਡਲ ਨਾ ਕੀਤਾ ਤਾਂ ਗੱਲ ਵਿਗੜ ਵੀ ਸਕਦੀ ਆ। ਉਹ ਮੈਂ ਤਾਂ ਉਹਨੂੰ ਤੁੱਕੇ ਵਾਂਗੂ ਸਿੱਧਾ ਕਰ ਦੂੰ। ਤੁਸੀਂ ਘੱਟੋ ਘੱਟ ਇਹਨਾਂ ਦੀ ਗੱਲ ਤਾਂ ਸੁਣ ਲਓ। ਜੇ ਜੁੱਤੀ ਨਾਲ ਹੀ ਸਾਰੇ ਸਿੱਧਰਦੇ ਹੁੰਦੇ ਤਾਂ ਅੱਜ ਨੂੰ ਹੋਰ ਵੀ ਕਈ ਸਿੱਧਰੇ ਹੁੰਦੇ। ਹਾਂ ਭੈਣ ਜੀ, ਤੁਸੀਂ ਦੱਸੋ, ਜੇ ਤੁਹਾਨੂੰ ਵਿਚਲੀ ਕਿਸੇ ਗੱਲ ਦਾ ਪਤਾ ਆ ਵੀ ਜੱਸ ਨੇ ਸ਼ਰਾਬ ਕਿਉਂ ਪੀਤੀ, ਜਾਂ ਉਹਨੂੰ ਜੱਸ ਨੂੰ ਸ਼ਰਾਬ ਕਿਹਨੇ ਪਿਲਾਈ ਆ? ਭਾਈ ਸਾਹਿਬ, ਤੁਸੀਂ ਇੱਧਰ ਆ ਕੇ ਮੇਰੀ ਗੱਲ ਇੱਕ ਵਾਰੀ ਠੰਡੇ ਜਿਗਰੇ ਨਾਲ ਸੁਣ ਲਓ। ਫਿਰ ਤੁਸੀਂ ਆਪ ਸਿਆਣੇ ਹੋ। ਜੋ ਕੁਝ ਵੀ ਤੁਸੀਂ ਕਰਨਾ ਹੋਇਆ ਬਾਅਦ ਦੇ ਵਿੱਚ, ਉਹ ਤੁਹਾਡੀ ਆਪਣੀ ਮਰਜ਼ੀ ਆ। ਉਹਦੇ ਨਾਲ ਕੌਣ ਸੀ? ਦੇਖੋ, ਇਹ ਕੋਈ ਜ਼ਰੂਰੀ ਗੱਲ ਨਹੀਂ ਕਿ ਉਹਦੇ ਨਾਲ ਕੌਣ ਸੀ। ਜ਼ਰੂਰੀ ਗੱਲ ਸਾਡੇ ਸਮਝਣ ਵਾਸਤੇ ਇਹ ਆ ਕਿ ਉਹਨੇ ਸ਼ਰਾਬ ਪੀਤੀ ਕਿਉਂ। ਇਹੀ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਭੈਣ ਜੀ। ਬੱਚੇ ਵੀ ਵੱਡਿਆਂ ਤੋਂ ਸਿੱਖ ਕੇ ਸ਼ਰਾਬ ਪੀਣ ਲੱਗਦੇ ਨੇ ਤੇ ਉਹ ਇਹ ਸੋਚਦੇ ਨੇ ਕਿ ਇਸ ਦੇ ਨਾਲ ਉਹਨਾਂ ਦੀਆਂ ਮੁਸ਼ਕਲਾਂ ਹੱਲ ਹੋ ਜਾਂਦੀਆਂ। ਸਾਡਾ ਫਰਜ਼ ਇਹ ਬਣ ਜਾਂਦਾ ਕਿ ਜੱਸ ਨੂੰ ਅਸੀਂ ਸ਼ਰਾਬ ਬਾਰੇ ਸਹੀ ਜਾਣਕਾਰੀ ਦਈਏ। ਉਹਨੂੰ ਇਹ ਸਮਝਾਉਣਾ ਪਏਗਾ ਕਿ ਸ਼ਰਾਬ ਨਾਲ ਕਦੇ ਕਿਸੇ ਇਨਸਾਨ ਦੀ ਮੁਸ਼ਕਲਾਂ ਹੱਲ ਨਹੀਂ ਹੁੰਦੀਆਂ, ਸਗੋਂ ਵੱਧ ਜਾਂਦੀਆਂ ਨੇ। ਭੈਣ ਜੀ, ਉਹਨੂੰ ਮੁਸ਼ਕਲਾਂ ਹੁਣੇ ਕੀ ਹੋ ਸਕਦੀਆਂ ਆ? ਮੈਂ ਤਾਂ ਕਹਿੰਨੀ ਆ ਵੀ ਉਹਨੇ ਕਿਸੇ ਦੇ ਆਖੇ ਲੱਗ ਕੇ ਇਦਾਂ ਕੀਤੀ ਆ। ਦੇਖੋ ਭੈਣ ਜੀ, ਅੱਜ ਕੱਲ ਦੇ ਬੱਚਿਆਂ ਉੱਤੇ ਕਈ ਕਿਸਮ ਦੇ ਪ੍ਰੈਸ਼ਰ ਨੇ, ਕਈ ਕਿਸਮ ਦੇ ਦਬਾਅ ਨੇ ਜਿਹੜੇ ਕਿ ਸਾਡੇ ਜ਼ਮਾਨੇ 'ਚ ਸਾਡੇ ਤੇ ਨਹੀਂ ਸੀ ਹੁੰਦੇ। ਕਈਆਂ ਬੱਚਿਆਂ 'ਚ ਤਾਂ ਬੜਾ ਸਵੈ ਭਰੋਸਾ ਹੁੰਦਾ, ਬੜੀ ਸੈਲਫ ਰਿਸਪੈਕਟ ਹੁੰਦੀ ਆ, ਤੇ ਉਹ ਬੱਚੇ ਇਹਨਾਂ ਪ੍ਰੈਸ਼ਰਾਂ ਦੇ ਦਬਾਅ ਹੇਠ ਵੀ ਠੀਕ ਹੀ ਰਹਿੰਦੇ ਨੇ ਤੇ ਛੇਤੀ ਕਰਕੇ ਕਿਸੇ ਦੇ ਮਗਰ ਵੀ ਨਹੀਂ ਲੱਗਦੇ। ਪਰ ਕੁਝ ਬੱਚੇ ਕਿਸੇ ਨਾ ਕਿਸੇ ਕਾਰਨ ਕਰਕੇ ਦੂਜਿਆਂ ਉੱਤੇ ਬਹੁਤ ਡਿਪੈਂਡ ਕਰਨ ਲੱਗ ਜਾਂਦੇ ਨੇ ਤੇ ਆਪਣੀ ਜ਼ਿੰਦਗੀ ਦੇ ਫੈਸਲੇ ਉਹ ਆਪ ਨਹੀਂ ਕਰ ਸਕਦੇ। ਜਿਸ ਬੱਚੇ ਦੇ ਆਪਣੇ ਦਿਲ ਵਿੱਚ ਆਪਣੇ ਆਪ ਲਈ ਇੱਜ਼ਤ ਨਾ ਹੋਵੇ, ਜਿਸ ਬੱਚੇ ਵਿੱਚ ਸਵੈ ਭਰੋਸਾ ਜਾਂ ਸੈਲਫ ਕੌਨਫੀਡੈਂਸ ਨਾ ਹੋਵੇ, ਜਿਸ ਬੱਚੇ ਦੀ ਇਮੇਜ ਲੋ ਹੋਵੇ, ਉਹ ਬੱਚਾ ਛੇਤੀ ਦੂਜਿਆਂ ਦੇ ਅਸਰ ਹੇਠ ਆ ਜਾਂਦਾ, ਖਾਸ ਕਰਕੇ ਨਸ਼ੇ ਵਗੈਰਾ ਦੇ ਮਾਮਲੇ ਦੇ ਵਿੱਚ। ਪਰ ਸਮਝ ਨਹੀਂ ਪੈਂਦੀ ਕੋਈ ਅਸੀਂ ਮਾੜਾ ਕੀ ਕਰਦੇ ਆ। ਦੇਖੋ ਭਾਈ ਸਾਹਿਬ, ਸਭ ਤੋਂ ਪਹਿਲੀ ਤਾਂ ਦੇਖਣ ਵਾਲੀ ਗੱਲ ਇਹ ਹੁੰਦੀ ਆ ਕਿ ਬੱਚਾ ਘਰ ਵਿੱਚ, ਬਾਹਰ ਜਾਂ ਸਕੂਲ ਦੇ ਵਿੱਚ ਹੋਰ ਲੋਕਾਂ ਨਾਲ ਕਿਵੇਂ ਮਿਲ ਵਰਤ ਰਿਹਾ। ਕੀ ਉਹਨੂੰ ਦੂਜਿਆਂ ਨਾਲ ਮਿਲ ਵਰਤਣ ਵਿੱਚ ਕੋਈ ਮੁਸ਼ਕਲਾਂ ਤਾਂ ਨਹੀਂ ਪੇਸ਼ ਆ ਰਹੀਆਂ? ਤੁਸੀਂ ਧਿਆਨ ਨਾਲ ਸੋਚੋ ਕਿ ਕੀ ਜੱਸ ਤੁਹਾਡੇ ਕੋਲ ਆ ਕੇ ਅਕਸਰ ਆਪਣੀ ਮੁਸ਼ਕਲਾਂ ਬਾਰੇ ਗੱਲਬਾਤ ਕਰਦਾ ਜਾਂ ਨਹੀਂ ਕਰਦਾ। ਪਰ ਮੁਸ਼ਕਲਾਂ ਉਹਨੂੰ ਕਾਹਦੀਆਂ ਜੀ? ਉਹਨੂੰ ਸਾਲੇ ਨੂੰ ਵਧੀਆ ਖਾਣ ਨੂੰ ਦੇਈਦਾ, ਵਧੀਆ ਪਹਿਨਣ ਨੂੰ ਦੇਈਦਾ, ਜਿਹੜੀ ਚੀਜ਼ ਵੱਲ ਉਹ ਉਂਗਲ ਕਰੇ ਉਹਨੂੰ ਲਿਆ ਕੇ ਦੇਈਦੀ ਹੈ। ਮੈਨੂੰ ਤਾਂ ਸਾਫ਼ ਦਿੰਦਾ ਵੀ ਇਹਨੂੰ ਸਾਲੇ ਨੂੰ ਜੁੱਤੀਆਂ ਦੀ ਕਸਰ ਹੈ। ਕਿਉਂ ਭੈਣ ਜੀ, ਤੁਹਾਡੇ ਨਾਲ ਕਰਦਾ ਹੋਊਗਾ ਕੋਈ ਗੱਲ? ਘੱਟ ਹੀ ਕਰਦਾ ਭੈਣ ਜੀ। ਦੇਖੋ, ਆਪਣੇ ਆਮ ਘਰਾਂ 'ਚ ਕਮਿਊਨੀਕੇਸ਼ਨ ਦੀ ਪ੍ਰੋਬਲਮ ਬਹੁਤ ਆ ਜਾਂਦੀ ਆ। ਸਾਨੂੰ ਚਾਹੀਦਾ ਕਿ ਅਸੀਂ ਆਪਣੇ ਘਰਾਂ ਦਾ ਮਾਹੌਲ ਇਹੋ ਜਿਹਾ ਬਣਾ ਕੇ ਰੱਖੀਏ ਕਿ ਬੱਚੇ ਬਗੈਰ ਕਿਸੇ ਡਰ ਭੌ ਦੇ ਸਾਡੇ ਕੋਲ ਆ ਕੇ ਆਪਣੀਆਂ ਮੁਸ਼ਕਲਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋਣ। ਪਰ ਸਾਤੋਂ ਡਰਦੇ ਤਾਂ ਕਈ ਵਾਰ ਉਹ ਆਪਣੇ ਬਾਹਰ ਦੀਆਂ ਜਾਂ ਸਕੂਲ ਦੀਆਂ ਮੁਸ਼ਕਲਾਂ ਬਾਰੇ ਸਾਡੇ ਨਾਲ ਜ਼ਿਕਰ ਤੱਕ ਵੀ ਨਹੀਂ ਕਰਦੇ ਘਰ ਆ ਕੇ। ਸੋ ਸੰਭਵ ਹੈ ਜੱਸ ਨੇ ਇਸੇ ਕਰਕੇ ਆਪਣੇ ਦੋਸਤ ਨਾਲ ਮਿਲ ਕੇ ਸ਼ਰਾਬ ਪੀ ਲਈ ਹੋਵੇ। ਮੈਂ ਇਹ ਚਾਹੁੰਦੀ ਆ ਕਿ ਤੁਸੀਂ ਘਰ ਜਾ ਕੇ ਬੜੀ ਗੰਭੀਰਤਾ ਨਾਲ ਇਸ ਬਾਰੇ ਸੋਚੋ
ਕਿ ਜਸ ਦੀ ਵੀ ਤੁਹਾਡੇ ਨਾਲ ਕਿਤੇ ਕਮਿਊਨੀਕੇਸ਼ਨ ਦੀ ਪ੍ਰੋਬਲਮ ਤਾਂ ਨਹੀਂ ਹੈ? ਤੁਸੀਂ ਪਿਆਰ ਨਾਲ, ਠਰਮੇ ਨਾਲ ਉਹਨੂੰ ਆਪਣੇ ਪਾਸ ਬਿਠਾ ਕੇ ਬੜੇ ਠੰਡੇ ਜਿਗਰੇ ਨਾਲ ਉਹਦੀ ਸਾਰੀ ਗੱਲਬਾਤ ਸੁਣੋ ਤੇ ਉਹਦੇ ਤੇ ਵਿਚਾਰ ਕਰੋ। ਅੱਛਾ ਭੈਣ ਜੀ। ਹਾਂਜੀ। ਘਰ ਵਿੱਚ ਬੱਚਿਆਂ ਨਾਲ ਲਗਾਤਾਰ ਗੱਲਬਾਤ ਕਰਦੇ ਰਹਿਣਾ ਬਹੁਤ ਜ਼ਰੂਰੀ ਆ। ਅਸੀਂ ਆਪਣੇ ਬੱਚਿਆਂ ਦੀਆਂ ਹੋਰ ਲੋੜਾਂ ਵੱਲ ਤਾਂ ਬਹੁਤ ਧਿਆਨ ਦਿੰਦੇ ਹਾਂ, ਪਰ ਉਹਨਾਂ ਨੂੰ ਸਕੂਲੇ ਜਾਂ ਆਪਣੇ ਹਾਣੀਆਂ ਨਾਲ ਆ ਰਹੀਆਂ ਮੁਸ਼ਕਲਾਂ ਬਾਰੇ ਅਸੀਂ ਉਹਨਾਂ ਦੀ ਕੋਈ ਮਦਦ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਸਾਨੂੰ ਖਾਸ ਯਤਨ ਕਰਕੇ ਬੱਚਿਆਂ ਲਈ ਸਮਾਂ ਕੱਢਣਾ ਚਾਹੀਦਾ ਹੈ। ਜਸ ਤੇਰਾ ਲੰਚ ਬਣਾ ਕੇ ਰੱਖ ਦਿੱਤਾ ਤਾਂ ਆਹ ਤੇਰੀ ਚਾਹ ਬਣੀ ਪਈ ਆ। ਸੱਚ ਅੱਜ ਰਾਤ ਨੂੰ ਆਪਣਾ ਸਕੂਲ ਦਾ ਕੰਮ ਛੇਤੀ ਕਰ ਲਈ। ਕਿਉਂ ਅੱਜ ਰਾਤ ਨੂੰ ਆਪਾਂ ਕੀ ਕਰਨਾ? ਅੱਜ ਰਾਤ ਨੂੰ ਆਪਾਂ ਕਿਸੇ ਦੇ ਘਰ ਜਾਣਾ ਆ। ਅੱਜ ਫੇਰ ਰਾਤੀਓਂ ਆਪਣੇ ਆਏ ਹੋਏ ਸੀ। ਵਾਈ ਕੈਂਟ ਵੀ ਸਟੇ ਹੋਮ? ਮਾਂ ਮੈਂ ਤੇਰੇ ਨਾਲ ਗੱਲ ਕਰਨੀ ਸੀ। ਤੂੰ ਰਾਤੀ ਕਹਿੰਦੀ ਸੀ ਸਵੇਰ ਨੂੰ ਕਰ ਲਵੀਂ, ਹੁਣ ਤੂੰ ਪਹਿਲਾਂ ਮੈਨੂੰ ਉਠਾ ਲਿਆ ਹੀ ਨਹੀਂ। ਹਾਏ ਹਾਏ ਮੇਰਾ ਤਾਂ ਟਾਈਮ ਵੀ ਹੋ ਗਿਆ, ਮੈਂ ਕੰਮ ਤੇ ਜਾਣ ਨੂੰ ਲੇਟ ਕੱਲ ਵੀ ਗਈ ਆ। ਮਾਂ ਮੈਂ ਤੇਰੇ ਨਾਲ ਗੱਲ ਕਰਨੀ ਸੀ। I wanted to talk to you. ਹੁਣ ਤਕਾਲਾਂ ਨੂੰ ਕਰਾਂਗੇ ਪੁੱਤ, ਹੁਣ ਤਾਂ ਮੈਂ ਲੇਟ ਆ ਕੰਮ ਤੇ। ਓਕੇ ਤੂੰ ਰਾਤੀ ਕਹਿੰਦੀ ਸੀ ਸਵੇਰ ਨੂੰ ਕਰਾਂਗੇ, ਹੁਣ ਕਹਿੰਦੀ ਆਪਾਂ ਰਾਤ ਨੂੰ ਕਿਸੇ ਦੇ ਘਰ ਨੂੰ ਜਾਣਾ ਆ। ਜੱਸ ਹੁਣ ਤੂੰ ਸ਼ਾਵਰ ਲੈ ਲਈ। ਓਕੇ ਤਾਂ ਨਾਲੇ ਜਾਣ ਤੋਂ ਪਹਿਲਾਂ ਲੌਕ ਚੰਗੀ ਤਰ੍ਹਾਂ ਚੈੱਕ ਕਰ ਲਈ। ਕੱਲ ਤੂੰ ਖੁੱਲੇ ਛੱਡ ਗਿਆ ਤਾਂ ਤੇਰਾ ਪੇ ਆ ਕੇ ਮੈਨੂੰ ਗਾਲਾਂ ਕੱਢਦਾ ਸੀ। ਗਾਲਾਂ ਕੱਢਣ ਤੋਂ ਸਿਵਾਏ ਹੋਰ ਉਹ ਮੈਨੂੰ ਕਹਿੰਦਾ ਕੀ ਆ? ਤੇ ਕੋ ਮੇਰੇ ਨਾਲ ਗੱਲ ਕਰਨ ਦਾ ਟਾਈਮ ਨਹੀਂ। ਡੈਡ ਨਾਲ ਜਦੋਂ ਗੱਲ ਕਰੋ ਕਹਿੰਦਾ ਜਾ ਕੇ ਆਪਣੇ ਸਕੂਲ ਦਾ ਕੰਮ ਕਰ। ਆਈ ਹੇਟ। ਜੇ ਤੁਸੀਂ ਬੱਚਿਆਂ ਨੂੰ ਬਾਰ-ਬਾਰ ਇਗਨੋਰ ਕਰਦੇ ਰਹੋਗੇ ਤਾਂ ਉਹ ਇਹ ਸਮਝਣਗੇ ਕਿ ਤੁਸੀਂ ਉਹਨਾਂ ਨੂੰ ਪਿਆਰ ਨਹੀਂ ਕਰਦੇ, ਉਹਨਾਂ ਦੇ ਜਜ਼ਬਾਤਾਂ ਦੀ ਕੇਅਰ ਨਹੀਂ ਕਰਦੇ ਤੇ ਉਹ ਅੱਕ ਕੇ ਤੁਹਾਡੇ ਨਾਲ ਆਪਣੀਆਂ ਮੁਸ਼ਕਲਾਂ ਬਾਰੇ ਜ਼ਿਕਰ ਕਰਨੋਂ ਹੀ ਹਟ ਜਾਣਗੇ। ਫਿਰ ਇਹ ਸਭ ਕੁਝ ਉਹਨਾਂ ਦੇ ਅੰਦਰ ਇੱਕ ਖਿਝ ਨੂੰ ਜਨਮ ਦੇਵੇਗਾ ਤੇ ਫਿਰ ਇਸੇ ਹੀ ਫਰਸਟ੍ਰੇਸ਼ਨ ਤੇ ਖਿਝ ਤੋਂ ਬਚਣ ਲਈ ਉਹ ਨਸ਼ਿਆਂ ਵਗੈਰਾ ਦਾ ਆਸਰਾ ਲੈਣ ਲੱਗ ਪੈਣਗੇ। ਤੂੰ ਕਹਿੰਦੀ ਸੀ ਦੁੱਧ ਮੁੱਕਿਆ, ਅੱਜ ਜਸ ਜਾ ਕੇ ਭੱਜ ਕੇ ਸਟੋਰ ਤੋਂ ਫੜ ਲਿਆਉਂਦਾ। ਪੁੱਤ ਪੈਸੇ ਮੈਂ ਦਿੰਨੀ ਆ। ਮੈਂ ਜਸ ਵੱਲ ਕਦੀ ਧਿਆਨ ਨਾਲ ਦੇਖਿਆ ਹੀ ਨਹੀਂ। ਪਤਾ ਹੀ ਨਹੀਂ ਲੱਗਾ ਕਦੋਂ ਇਹ ਏਡਾ ਹੋ ਗਿਆ। ਮੈਂ ਤਾਂ ਇਹਨੂੰ ਅਜੇ ਨਿਆਣਾ ਹੀ ਸਮਝਦਾ ਰਿਹਾ ਤੇ ਇਹ ਸਹੁਰਾ ਜਾ ਕੇ ਭਾਈਵੰਦਾਂ ਨਾਲ ਸ਼ਰਾਬਾਂ ਵੀ ਪੀਣ ਲੱਗ ਪਿਆ। ਸਾਨੂੰ ਚਾਹੀਦਾ ਹੈ ਕਿ ਬੱਚਿਆਂ ਦੀ ਮੁਸ਼ਕਲਾਂ ਨੂੰ ਸਮਝਣ ਲਈ ਕਦੀ-ਕਦੀ ਆਪ ਉਹਨਾਂ ਦੀ ਥਾਂ ਖੜ ਕੇ ਦੇਖੀਏ। ਅਸੀਂ ਬੱਚਿਆਂ ਬਾਰੇ ਹਰ ਗੱਲ ਆਪਣੇ ਹੀ ਨਜ਼ਰੀਏ ਤੋਂ ਦੇਖਦੇ ਹਾਂ। ਉਹਨਾਂ ਦੀਆਂ ਪ੍ਰੋਬਲਮਾਂ ਸਾਨੂੰ ਕਈ ਵਾਰ ਐਵੇਂ ਜਿਹੀਆਂ ਲੱਗਦੀਆਂ ਨੇ ਤੇ ਅਸੀਂ ਉਹਨਾਂ ਵੱਲ ਧਿਆਨ ਹੀ ਨਹੀਂ ਦਿੰਦੇ। ਉਹ ਤੇਰੀ ਮਾਂ ਨਹੀਂ ਆਈ ਅਜੇ? ਨਹੀਂ ਡੈਡ, ਹੱਲੇ ਨਹੀਂ ਆਈ। ਡੈਡ the success. You. Is on lunch. Keep tonight. Jardina got around Ellis. Up the board.
Dad, can I talk to you for a second? ਓਏ ਹੁਣ ਕੀ ਚਾਹੀਦਾ ਤੈਨੂੰ ਸਹੁਰਿਆ? ਕਿਸੇ ਨਾ ਕਿਸੇ ਚੀਜ਼ ਦੇ ਮਗਰ ਹੀ ਪਿਆ ਰਹਿਣਾ। ਮੈਂ ਅੱਜ ਅੰਦਰ ਆ ਕੇ ਬੜਿਆ ਨਹੀਂ ਤੇ ਤੂੰ ਪਹਿਲਾਂ ਹੀ ਸਵਾਲ ਕਰਨੇ ਸ਼ੁਰੂ ਕਰਤੇ। Dad, ਪਰ ਸਾਡੇ ਕੋਲ ਕਦੀ ਟਾਈਮ ਤਾਂ ਹੁੰਦਾ ਨਹੀਂ। ਓਏ ਤੈਂ ਮੇਰੇ ਕੋਲੋਂ ਕੀ ਗੰਢ ਖਿਲਾਉਣੀ ਹੈ ਹੈ? Dad, ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਸਾਡੇ ਸਕੂਲੇ ਸਾਡੀ ਕਲਾਸ ਇੱਕ ਡਰਾਮਾ ਤਿਆਰ ਕਰ ਰਹੀ ਆ। ਕੱਲ ਨੂੰ ਸਾਰਿਆਂ ਦੇ ਪੇਰੈਂਟਸ ਨੇ ਰਿਹਰਸਲ ਤੇ ਆਉਣਾ। ਤੁਸੀਂ ਵੀ ਜ਼ਰੂਰ ਆਇਓ। ਅੱਛਾ ਤਾਂ ਤੂੰ ਐਕਟਰ ਬਣਨਾ ਹੈ? ਵੱਡਾ ਅਮਿਤਾਭ ਬਚਨ। ਓਏ ਸਹੁਰਿਆ ਕੋਈ ਵਧੀਆ ਅਕਲ ਵਾਲੇ ਕੰਮ ਕਰਿਆ ਕਰ। ਓਏ ਭਾਰ ਭੂਰ ਚੁੱਕਿਆ ਕਰ, ਬੜਾ ਬਾਸਕਟਬਾਲ ਖੇਲਿਆ ਕਰ। ਉਹ ਤੇਰੇ 'ਚ ਮਾੜੀ ਮੋਟੀ ਜਾਨ ਪਵੇ। ਉਹ ਤੇਰੇ ਤਾਂ ਕੋਈ ਮੁੰਡਿਆਂ ਖੁੰਡਿਆਂ ਵਾਲੀ ਗੱਲ ਹੀ ਹੈ ਨਹੀਂ। Dad, ਮੈਂ ਨਾ ਆਪਣੇ ਇੱਕ ਦੋਸਤ ਨਾਲ। ਉਹ ਕੀ ਤੂੰ ਆਪਣੇ ਦੋਸਤ ਨਾਲ ਹੋਏ? ਮੈਂ ਕਿਹਾ ਪਤਾ ਨਹੀਂ ਕੀ ਬੜੇ ਬਿਜ਼ਨਸ ਦੀ ਗੱਲ ਕਰਨੀ ਹੋਣੀ ਹੈ। ਆ ਜੂਗੀ ਤੇਰੀ ਮਾਂ, ਉਹਦੇ ਨਾਲ ਕਰ ਲਈ ਫਜ਼ੂਲ ਜੀਆਂ ਗੱਲਾਂ। ਮੈਂ ਅੱਗੇ ਕੰਮ ਤੋਂ ਥੱਕਿਆ ਆਇਆ, ਆਰਾਮ ਕਰਨ ਦੇ 2 ਮਿੰਟ। ਆ ਨਾਲੇ ਫੜਾ ਉਰੇ ਰਿਮੋਟ ਕੰਟਰੋਲ। ਆਪਣੀ ਮੂਵੀ ਆਈ ਹੋਣੀ ਹੈ। ਨਾਲੇ 24 ਘੰਟੇ ਤੂੰ ਟੀਵੀ ਨਾ ਦੇਖੀ ਜਾਇਆ ਕਰ। ਜ਼ਿਆਦਾ ਸਕੂਲ ਦਾ ਕੰਮ ਕਰ। ਉਹਦਾ ਮੁੰਡਾ ਤਾਂ ਜਵਾਨ ਹੋਣ ਵਾਲਾ ਹੈ, ਹੱਡਾਂ ਪੈਰਾਂ ਦਾ ਵੀ ਮਾੜਾ ਨਹੀਂ, ਪਰ ਇਹ ਸ਼ਰਾਬ ਪੀਣ ਦਾ ਕੀ ਚੱਕਰ ਸ਼ੁਰੂ ਕਰ ਲਿਆ ਇਹਨੇ। ਨਿਆਣੇ ਵੀ ਬਹੁਤੀ ਵਾਰ ਉਹ ਕੁਝ ਕਰਦੇ ਹਨ ਜੋ ਆਪਣੇ ਮਾਪਿਓ ਨੂੰ ਕਰਦੇ ਦੇਖਦੇ ਹਨ। ਜਿਹੋ ਜਿਹੇ ਮਾਪੇ ਉਦਾਹਰਣ ਪੇਸ਼ ਕਰਨਗੇ, ਬਹੁਤੀ ਵਾਰੀ ਬੱਚੇ ਵੀ ਉਸੇ ਹੀ ਕਿਸਮ ਦੇ ਕੰਮ ਕਰਨਗੇ। ਸ਼ਾਇਦ ਜਸ ਦੀ ਮਾਂ ਦੀ ਗੱਲ ਠੀਕ ਹੀ ਹੈ। ਮੈਨੂੰ ਸ਼ਰਾਬ ਨਹੀਂ ਪੀਣੀ ਚਾਹੀਦੀ। ਮੈਨੂੰ ਵੀ ਹਰ ਵੇਲੇ ਮੰਮੀ ਡੈਡੀ ਨਾਲ ਖਿਜੇ ਨਹੀਂ ਰਹਿਣਾ ਚਾਹੀਦਾ। ਇਹ ਮੇਰਾ ਇੰਨਾ ਖਿਆਲ ਰੱਖਦੇ ਆ, ਮੈਨੂੰ ਹਰ ਚੀਜ਼ ਲੈ ਕੇ ਦਿੰਦੇ ਆ। ਮੈਨੂੰ ਵੀ ਥੋੜਾ ਇਹਨਾਂ ਨਾਲ ਪੇਸ਼ੈਂਟ ਰਹਿਣਾ ਚਾਹੀਦਾ। ਪਰ ਇਹ ਮੇਰੀ ਕਦੀ ਕੋਈ ਗੱਲ ਕਿਉਂ ਨਹੀਂ ਸੁਣਦੇ? ਮੈਨੂੰ ਕਿਉਂ ਹਰ ਵੇਲੇ ਉਹੀ ਕਰਨਾ ਪੈਂਦਾ ਹੈ ਜੋ ਇਹ ਚਾਹੁੰਦੇ ਆ? ਮੇਰੀ ਫੀਲਿੰਗਸ ਦਾ ਤਾਂ ਕਦੀ ਇਹ ਖਿਆਲ ਹੀ ਨਹੀਂ ਰੱਖਦੇ। ਪਰ ਫੇਰ ਵੀ ਅਵਤਾਰ ਨਾਲ ਸ਼ਰਾਬ ਪੀਣੀ ਤਾਂ ਬਿਲਕੁਲ ਸਟੂਪਿਡ ਗੱਲ ਸੀ। ਮੈਂ ਇਹ ਕਿੱਦਾਂ ਸੋਚ ਲਿਆ ਕਿ ਇਹ ਮੈਨੂੰ ਪਿਆਰ ਹੀ ਨਹੀਂ ਕਰਦੇ। ਕੋਈ ਨਹੀਂ ਪੁੱਤ, ਗਲਤੀਆਂ ਸਾਰਿਆਂ ਤੇ ਹੋ ਜਾਂਦੀਆਂ। ਪਰ ਜੇ ਕੋਈ ਗੱਲ ਹੁੰਦੀ ਆ ਤਾਂ ਤੂੰ ਸਾਨੂੰ ਆ ਕੇ ਦੱਸਿਆ ਕਰ। ਜੈਸ, ਮੈਨੂੰ ਪਤਾ ਵੀ ਮੈਂ ਤੇਰੇ ਵੱਲ ਬਾਲਾ ਧਿਆਨ ਨਹੀਂ ਦੇ ਸਕਿਆ।
ਪਰ ਪੁੱਤਰਾ ਹੁਣ ਕਦੇ ਵੀ ਕੋਈ ਵੀ ਗੱਲ ਹੁੰਦੀ ਹੈ ਤਾਂ ਤੂੰ ਮੈਨੂੰ ਆ ਕੇ ਦੱਸੀ। ਆਪਾਂ ਸਾਰੇ ਬੇਟਾ ਗਲਤੀਆਂ ਕਰਦੇ ਆ, ਮੈਂ ਵੀ ਕੀਤੀਆਂ, ਤੇਰੀ ਮਾਂ ਤੋਂ ਵੀ ਹੋਈਆਂ, ਤੇਥੋਂ ਵੀ ਹੋਈਆਂ। ਪਰ ਇਹ ਆਪਾਂ ਮਾਪੇ ਹੋਣਾ ਵੀ ਕੋਈ ਸੌਖਾ ਕੰਮ ਨਹੀਂ ਹੈ। ਜਦੋਂ ਕਦੇ ਤੁਹਾਨੂੰ ਬੱਚਿਆਂ ਦੇ ਪਾਲਣ ਪੋਸ਼ਣ ਵਿੱਚ ਮੁਸ਼ਕਲ ਆਵੇ ਤਾਂ ਤੁਸੀਂ ਇਹ ਜਾਣਨਾ ਚਾਹੋਗੇ ਕਿ ਤੁਸੀਂ ਸਹਾਇਤਾ ਲੈਣ ਲਈ ਕਿੱਥੇ ਜਾ ਸਕਦੇ ਹੋ, ਖਾਸ ਤੌਰ ਤੇ ਜੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਸ਼ਰਾਬ ਜਾਂ ਹੋਰ ਨਸ਼ਿਆਂ ਦੀ ਸਮੱਸਿਆ ਹੋਵੇ। ਜੇ ਤੁਸੀਂ ਇਹ ਮਹਿਸੂਸ ਕਰਦੇ ਹੋਵੋ ਕਿ ਤੁਹਾਡੇ ਪਰਿਵਾਰਕ ਹਾਲਾਤ ਤੁਹਾਡੇ ਸਾਂਭਣ ਤੋਂ ਬਾਹਰ ਹਨ ਤਾਂ ਬਾਹਰੋਂ ਮਦਦ ਲੈਣ ਲਈ ਵੀ ਕੋਈ ਸ਼ਰਮ ਦੀ ਗੱਲ ਨਹੀਂ, ਸਗੋਂ ਇਹ ਤਾਂ ਤੁਹਾਡੇ ਵਡੱਪਣ ਦੀ ਨਿਸ਼ਾਨੀ ਹੈ। ਤੁਹਾਡੀ ਕਮਿਊਨਿਟੀ ਵਿੱਚ ਤੁਹਾਨੂੰ ਚੰਗੇ ਅਤੇ ਭਰੋਸੇਯੋਗ ਪੇਸ਼ੇਵਰ ਲੋਕਾਂ ਤੋਂ ਮਦਦ ਮਿਲ ਸਕਦੀ ਹੈ। ਜੇ ਤੁਹਾਨੂੰ ਇਹ ਪਤਾ ਨਾ ਲੱਗਦਾ ਹੋਵੇ ਕਿ ਹੁਣ ਕੀ ਕਰੀਏ ਤੇ ਮਦਦ ਕਰਨ ਲਈ ਕਿੱਧਰ ਨੂੰ ਜਾਈਏ ਤਾਂ ਇਹਨਾਂ ਵਸੀਲਿਆਂ ਨੂੰ ਧਿਆਨ ਵਿੱਚ ਰੱਖੋ। ਹੋਮ ਸਕੂਲ ਵਰਕਰ, ਬਹੁਤ ਸਾਰੇ ਸਕੂਲਾਂ ਨੇ ਮਲਟੀਕਲਚਰਲ ਵਰਕਰ ਰੱਖੇ ਹੋਏ ਹਨ ਜੋ ਵੱਖ-ਵੱਖ ਬੋਲੀਆਂ ਬੋਲਣ ਵਾਲੇ ਮਾਪੇ ਤੇ ਉਹਨਾਂ ਦੇ ਬੱਚਿਆਂ ਦੀ ਸਹਾਇਤਾ ਕਰਦੇ ਹਨ। ਇਹ ਵਰਕਰ ਤੁਹਾਡਾ ਉਹਨਾਂ ਲੋਕਾਂ ਨਾਲ ਤਾਲਮੇਲ ਕਰਵਾ ਸਕਦੇ ਹਨ ਜੋ ਇਸ ਮਸਲੇ ਤੇ ਸਲਾਹ ਮਸ਼ਵਰਾ ਦੇ ਸਕਦੇ ਹੋਣ। ਫੈਮਿਲੀ ਡਾਕਟਰ, ਸ਼ਾਇਦ ਤੁਹਾਨੂੰ ਆਪਣੇ ਫੈਮਿਲੀ ਡਾਕਟਰ ਨਾਲ ਆਪਣੇ ਇਸ ਮਸਲਿਆਂ ਬਾਰੇ ਵਿਚਾਰ ਵਟਾਂਦਰਾ ਕਰਨਾ ਸੌਖਾ ਲੱਗੇ। ਉਹ ਵੀ ਤੁਹਾਨੂੰ ਸਹਾਇਕ ਏਜੰਸੀਆਂ ਬਾਰੇ ਦੱਸ ਸਕਦੇ ਹਨ। ਸ਼ਰਾਬ ਅਤੇ ਡਰੱਗ ਪ੍ਰੋਗਰਾਮ, BC ਦੇ ਹਰ ਹਿੱਸੇ ਵਿੱਚ ਸ਼ਰਾਬ ਅਤੇ ਡਰੱਗ ਪ੍ਰੋਗਰਾਮ ਬਾਰੇ ਸੂਚਨਾ ਦੇਣ ਲਈ ਸਰਕਾਰੀ ਦਫ਼ਤਰ ਖੁੱਲ੍ਹੇ ਹੋਏ ਹਨ। ਹੋਰ ਜਾਣਕਾਰੀ ਲਈ ਟਰਾਈ ਲਾਈਨ ਦਾ ਟੋਲ ਫ੍ਰੀ ਨੰਬਰ ਨੋਟ ਕਰ ਲਵੋ। ਫੋਨ ਨੰਬਰ ਹੈ 1-800-663-1441। ਜੇ ਤੁਹਾਨੂੰ ਅੰਗਰੇਜ਼ੀ ਨਾ ਆਉਂਦੀ ਹੋਵੇ ਜਾਂ ਤਾਂ ਕਿਸੇ ਭਰੋਸੇਯੋਗ ਅੰਗਰੇਜ਼ੀ ਪੰਜਾਬੀ ਬੋਲਣ ਵਾਲੇ ਬੰਦੇ ਨੂੰ ਜਾਣਕਾਰੀ ਪ੍ਰਾਪਤ ਕਰਨ ਲਈ ਆਖ ਸਕਦੇ ਹੋ। ਫੋਨ ਨੰਬਰ ਫੇਰ ਨੋਟ ਕਰੋ 1-800-663-1441। ਤੁਸੀਂ ਆਪਣੀ ਕਮਿਊਨਿਟੀ ਦੇ ਇਮੀਗ੍ਰੈਂਟਾਂ ਦੀ ਸੇਵਾ ਕਰਨ ਵਾਲੀਆਂ ਏਜੰਸੀਆਂ ਤੋਂ ਵੀ ਆਪਣੀ ਬੋਲੀ ਵਿੱਚ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਇਹਨਾਂ ਏਜੰਸੀਆਂ ਦੇ ਨਾਮ ਹਨ ਓਏਸਿਸ, ਮੋਜ਼ੇਕ, ਇਮੀਗ੍ਰੈਂਟ ਸਰਵਿਸਿਜ਼ ਸੁਸਾਇਟੀਜ਼ ਅਤੇ ਫੈਮਿਲੀ ਸਰਵਿਸਿਜ਼। ਡਰੱਗ ਸੰਬੰਧੀ ਵਿੱਦਿਆ ਅਤੇ ਰੋਕਥਾਮ ਬਾਰੇ ਪੰਜਾਬੀ ਵਿੱਚ ਓਏਸਿਸ ਅਤੇ ਐਲਕੋਹਲ ਡਰੱਗ ਐਜੂਕੇਸ਼ਨ ਸਰਵਿਸ ਵੈਨਕੂਵਰ ਤੋਂ ਵੀ ਕੁਝ ਪੈਂਫਲੇਟ ਮਿਲ ਸਕਦੇ ਹਨ। ਕੁਝ ਏਜੰਸੀਆਂ ਕੋਲੋਂ ਸ਼ਰਾਬ ਤੇ ਹੋਰ ਨਸ਼ਿਆਂ ਬਾਰੇ ਵੀਡੀਓ ਅਤੇ ਪੈਂਫਲੇਟ ਮਿਲ ਸਕਦੇ ਹਨ। ਵੀਡੀਓ ਤੇ ਪੈਂਫਲੇਟ ਲੈਣ ਲਈ ਇਹਨਾਂ ਅਦਾਰਿਆਂ ਨੂੰ ਫੋਨ ਕਰ ਸਕਦੇ ਹੋ। ਓਏਸਿਸ 324-8186, ਮੋਜ਼ੇਕ 254-9626, Surrey Delta Immigrant Service Society 597-0205। ਐਲਕੋਹਲ ਅਤੇ ਡਰੱਗ ਐਜੂਕੇਸ਼ਨ ਸਰਵਿਸ ਕੋਲੋਂ ਵੀ ਤੁਹਾਨੂੰ ਇਹਨਾਂ ਵਿਸ਼ਿਆਂ ਬਾਰੇ ਜਾਣਕਾਰੀ ਮਿਲ ਸਕਦੀ ਹੈ। ਉਹਨਾਂ ਦਾ ਫੋਨ ਹੈ 874-3466।